ये नवा मॉडल जी किसान भीरो नवे कलर च नोवो 605 CRDI इंजन एम बूस्ट लिफ्ट पावर प्लस B1 पहले दूजे कलर च आते रहे CRDI तो इनलाइन पंप तो चलो हूँ बंद ही हो गया 50 HP के उपर तो ये नवे कलर च आएगा। यदि पहले भी एक अभी वीडियो बनाई ही तो काफ़ी किसानों की डिमांड आई है कि भाई जी ये वीडियो बनाओ शटल गेयर के नाल अगे पिछे दिन स्पीडा बराबर आदि है ना कि साइलेंट आवाज़ है बिल्कुल लो जी किसान वीरो राम राम सत श्री अकाल नमस्कार सारे किसान भरावां दा ट्रैक्टर सैंड खेती टैक यूट्यूब चैनल एंड फेसबुक पेज ते मोस्ट वेलकम है। तो अज आप पहुँच गए हाँ किसान मेला गुरदासपुर तिथे ना ट्रैक्टर की जिदा अलग अलग स्टॉल लगे है तो ये जो वीडियो आप कवर करना ना ये है महिंद्रा वालियां दा स्टॉल जी आया नू बलो गुरजीत ट्रैक्टर पिंड जीनेवाल बबरी गुरदासपुर गुरजीत ट्रैक्टर गुरदासपुर एजेंसी है महिंद्रा वालियां दी तो भी ना मेले च आया अपनी जिदा ट्रैक्टर वगैरह लैके शोकेश किए हैं तो जे कि तीन मॉडल है इतने के ना तो तिने मॉडल दिखावे तुम्हें कि जानकारी देंगे तो तुम वीडियो बने रहो वीडियो वधिया लगेगी लाइक शेयर सबसक्राइब कर दौ ठीक है वीडियो नू जो पहला मॉडल है ये है नोवो 655 DI एम बूस्ट लिफ्ट 6 साल की वारंटी 4WD PP पावर प्लस B1 CRDI इंजन वाला मॉडल है इनलाइन पंप वाले तो हूँ बंद हो गए किसान भीरो CRDI ची आने तो जो फ्रंट टायर है ना ये 9/5/24 दे तो फ्रंट तो जरा वेट दिता कंपनी ने 8 प्लेटा तो 27 किलो की एक लगभग 2 to 2.25 क्विंटल वेट कंपनी ने फ्रंट तो देता है ठीक है देख लो तो बाकी दो मॉडल उधर भी खड़े आ वो भी दिखाना एक 4x2 है एक 4x4 है उपरों दिखा दिना तुहानू पहले मैं देख लो उपरों व्यू वगैरह ट्रैक्टर का तो एक मॉडल वो परे है 605 DI है वो नवा मॉडल आया जरा एक है 755 हाई लो मीडियम चा ठीक है यह देख लो एम बूस्ट लिफ्ट पिछों दिखाना यदि लिफ्ट है जी देखो भाई एक मिनट यह देख लो ए लिफ्ट चेंज है डबल सेंसिंग करती है पहले सिंगल च आती है मीनिंग पूरी लिफ्ट चेंज करती है एम बूस्ट है जी ठीक है ट्रैक्टर की हूँ जोड़ा अगला मॉडल है वो है किसान भीरों नोवो 605 DI नवे कलर च आया जरा यदि अगे एक दो वीडियो पाई ही तो काफ़ी कमेंट आए हैं किसान भीर कि भाई होर वीडियो बनाओ इस मॉडल दिन रिम भी चेंज है जो वाइट कलर के है देख लो वाइट कलर च रिम है ये तो कलर है जो महरून करता है इदा का ही तो भी थोड़ा जहा चेंज करता कलर जो 605 का ये भी एम बूस्ट लिफ्ट वाला ठीक है मगर देख लो किसान भीरो जो ट्रैक्टर है ना जिदा तुहानू दस्या महिंद्रा ट्रैक्टर एजेंसी गुरदासपुर ये मैनू रेट दस्या ना जिहड़ा इन्होंने इन्होंने दस्या 9,90,000 तो जे तुसी हुण इन्नू ओह करांदे हो बुक करा लैंदे हो मेले च तो कोई 30-40 हज़ार रुपए का डिस्काउंट दस्या मिल जाएगा मीनिंग 9:30 तक मेरा ख्याल है मिल जाएगा फिर तुहानू नवा जिहड़ा आया 605 ठीक है देख लो एम बूस्ट लिफ्ट जी बैग दिखाई है तो पावर प्लस B1 6 साल की वारंटी भी करती है पहले भूमि पुत्र जाती रही है ते एदा भाजी किन्ने कदा है 13 तो जरा परला ही 655 अच्छा उस 11/11 का आईडी 11.5 तो किसान भीरों पहले तो रेट दस दें ये जो 655 बाई ने दसिया ये कोई 11.5 तो लैके 12 लाख के बेची का रेट है ट्रैक्टर का ये 65 HP वाले 4x4 का ठीक है
ਬਾਕੀ ਥੋੜ੍ਹਾ ਬਹੁਤ ਉੱਪਰ ਥੱਲੇ ਹੋ ਸਕਦਾ ਏਰੀਏ ਦੇ ਹਿਸਾਬ ਨਾਲ। ਇਹਦਾ ਇਹਨਾਂ ਨੇ ਦੱਸਿਆ ਮੈਨੂੰ 990 ਅਤੇ ਕੋਈ 30-40 ਹਜ਼ਾਰ ਰੁਪਏ ਦਾ ਡਿਸਕਾਊਂਟ ਦੱਸਿਆ ਜੇ ਤੁਸੀਂ ਬੁੱਕ ਕਰਾ ਲੈਂਦੇ ਹੋ ਮੇਲੇ 'ਚ ਜਾਂ ਏਜੰਸੀ 'ਚ ਵੀ ਜਾ ਕੇ ਕੰਟੈਕਟ ਕਰ ਸਕਦੇ ਹੋ ਇਹਦੇ ਨਾਲ ਇਹ ਵਾਲੇ ਮਾਡਲ 'ਚ। ਅਤੇ ਜਿਹੜਾ ਇਹ ਮਾਡਲ ਹੈ ਇੱਧਰ 755 4x4 75 ਐਚ ਪੀ ਵਾਲਾ, ਇਹ 13 ਤੋਂ ਤਾਂ ਹੀ ਦੱਸਿਆ ਇਹਨਾਂ ਨੇ 13 ਤੋਂ ਲੈ ਕੇ ਮੇਰੇ ਖਿਆਲ 14 ਲੱਖ ਦੇ ਵਿੱਚ ਹੋ ਸਕਦਾ ਇਹਦਾ ਰੇਟ ਨਾ। ਅਤੇ ਹੈਗਾ ਇਹ ਵੀ ਐਮ ਬੂਸਟ ਲਿਫਟ ਵਾਲਾ ਹੀ ਆ। ਹੁਣ ਜਿੰਨੇ ਵੀ ਮਹਿੰਦਰਾ ਦੇ ਆਉਣ ਡੇ ਆ ਨਾ ਨੋਵੋ, ਪਹਿਲੇ ਇਨਲਾਈਨ ਪੰਪ ਵਾਲੇ ਤਾਂ ਹੋ ਗਏ ਬੰਦ ਸਾਰੇ ਹੀ, ਉਹ ਜੇ ਕੋਈ ਪੁਰਾਣਾ ਕਿਸੇ ਡੀਲਰ ਕੋਈ ਸਟੋਕ 'ਚ ਬਚਦਾ ਹੋਏਗਾ ਤਾਂ ਮਿਲ ਜਾਏਗਾ, ਨਹੀਂ ਤਾਂ CRDI ਐਮ ਬੂਸਟ ਲਿਫਟ ਦੇ ਨਾਲ ਹੀ ਮਿਲਣੇ ਆ ਸਾਰੇ ਤੁਹਾਨੂੰ। ਠੀਕ ਆ, ਇਹ ਦੇਖ ਲਓ ਉੱਪਰ, ਇਹ ਕਰੋ ਚੈੱਕ ਉੱਪਰ, ਜਹਾਜ਼ 'ਤੇ ਬਹਿ ਗਏ ਹਾਂ ਜਿੱਦਾਂ ਕਿਸਾਨ ਵੀਰੋ। ਚੰਗਾ ਉੱਚਾ ਟਰੈਕਟਰ ਆ ਮੀਨਿੰਗ 75 HP ਦਾ, ਉਹ ਦੂਜਾ ਹੀ ਉੱਧਰ। ਠੀਕ ਆ, ਹਾਈ ਲੋ ਮੀਡੀਅਮ ਇੰਡੀਪੈਂਡੈਂਟ PDU ਵਾਲਾ ਕਲੱਚ, ਤਿੰਨ ਮੋਡ ਆ ਇਹਦੇ 'ਚ, ਡੀਜ਼ਲ ਸੇਵਰ, ਨੋਰਮਲ ਅਤੇ ਪਾਵਰ CRDI ਵਾਲਾ ਆ, ਅਤੇ 5 ਗੇਅਰ ਫਰੰਟ, ਅਤੇ ਕਿਊ ਲਿਫਟ ਹੈ ਜਿਹੜੀ, ਕਿਊ ਦਾ ਮੀਨਿੰਗ ਹੈ ਕਿਸਾਨ ਵੀਰੋ ਕਿਊਕ ਲਿਫਟ, ਕਿਊਕ ਦਾ ਮੀਨਿੰਗ ਹੈ ਇੱਕ ਬਟਨ ਦਿੱਤਾ ਇੱਥੇ, ਜੇ ਮੰਨ ਲਓ ਵੀ ਮੋੜ 'ਤੇ ਟਰੈਕਟਰ ਤੁਹਾਡਾ ਦੱਬਦਾ ਜਿੱਦਾਂ ਤੁਸੀਂ ਪੈਲੀ ਬੰਨਦੇ ਹੋ ਤਾਂ ਮੋੜ 'ਤੇ ਅਕਸਰ ਹੀ ਜਿਲ੍ਹੇ ਕੱਟਦੇ ਹੋ ਹੱਲਾਂ 'ਤੇ ਤਾਂ ਟਰੈਕਟਰ ਥੋੜ੍ਹਾ ਜਿਹਾ ਦੱਬ ਜਾਂਦਾ ਕੋਈ ਵੀ, ਤਾਂ ਫਿਰ ਆਪਾਂ ਲਿਫਟ ਨੂੰ ਥੋੜ੍ਹਾ ਜਿਹਾ ਕਰਦੇ ਹਾਂ, ਛੇੜਦੇ ਹਾਂ ਤਾਂ ਮਾੜਾ ਜਿਹਾ ਤਾਂ ਆਉਂਦੀ ਆ ਤਾਂ ਫਿਰ ਠੀਕ ਹੋ ਜਾਂਦਾ। ਤਾਂ ਲਿਫਟ ਜਿੱਥੇ ਤੁਸੀਂ ਸੈਟਿੰਗ ਕਰਤੀ ਨਾ ਲਿਫਟ ਨਹੀਂ ਛੇੜਦੀ ਮੋੜ 'ਤੇ ਵੀ, ਉੱਥੇ ਹੀ ਬੰਨਦੇ ਨਹੀਂ ਪੱਕੀ, ਬਸ ਜਿਲ੍ਹੇ ਤੁਸੀਂ ਮੋੜਨਾ ਤੁਹਾਨੂੰ ਲੱਗਦਾ ਇਹ ਬਟਨ ਨੂੰ ਇੱਕ ਵਾਰੀ ਪ੍ਰੈਸ ਕਰਨਾ ਤਾਂ ਲਿਫਟ ਥੋੜ੍ਹੀ ਜਿਹੀ ਤਾਂ ਆ ਜਾਂਦੀ ਹੈ, ਕਿਊਕ ਦਾ ਮੀਨਿੰਗ ਵੀ ਨਾਲ ਹੀ ਜਗਦਾ, ਅਤੇ ਜਿੱਦਾਂ ਮੋੜ ਕਟੋ ਕੇ ਸਿੱਧਾ ਹੋ ਗਿਆ ਡਾਕਟਰ ਫਿਰ ਇਹਨੂੰ ਦੱਬੋ ਫਿਰ ਥੱਲੇ ਚੱਲ ਜਾਣੀ ਆ, ਇਹਦਾ ਇਹੀ ਮੀਨਿੰਗ ਆ ਕਿਊ ਲਿਫਟ, ਕਿਊਕ ਲਿਫਟ। ਠੀਕ ਹੈ, ਬਾਕੀ ਅਤੇ ਆਹ ਦੇਖ ਲਓ ਉੱਪਰ, ਦੇਖੋ ਭਾਈ ਇੱਕ ਮਿੰਟ, ਆਹ ਦੇਖ ਠੀਕ ਆ, ਅਤੇ ਇਹ ਜਿਹੜਾ ਸੀ ਇਹ ਵੀ ਉੱਪਰੋਂ ਦਿਖਾ ਦਿੰਦਾ ਤੁਹਾਨੂੰ, ਆਹ ਦੇਖ ਲਓ ਇਹਦਾ ਥੋੜ੍ਹਾ ਗਰਾਊਂਡ ਕਲੀਅਰੈਂਸ ਘੱਟ ਆ, ਉਹ ਜ਼ਿਆਦਾ ਵੱਡਾ ਸੀ ਕਿਸਾਨ ਵੀਰੋ ਟਰੈਕਟਰ ਆ ਜਿਹੜਾ, ਅਤੇ ਇਹਦੇ 'ਚ ਵੀ 3 ਹੀ ਉਹ ਆ ਮੋਡ ਆ, ਡੀਜ਼ਲ ਸੇਵਰ, ਨੋਰਮਲ ਅਤੇ ਪਾਵਰ, ਕਿਉਂਕਿ ਇਹ ਵੀ CRDI ਇੰਜਨ ਵਾਲਾ ਹੀ ਆ, ਹਾਈ ਲੋ ਮੀਡੀਅਮ ਇਹਦੇ 'ਚ ਵੀ ਲਾਈ ਨਹੀਂ ਵੈਸੇ ਕਿਉਂਕਿ ਲਿਫਟ ਇੱਥੇ ਦਿੱਤਾ ਹੈਗਾ ਆਪਸ਼ਨ ਜੇ ਤੁਸੀਂ ਫਿੱਟ ਵਗੈਰਾ ਮੇਰੇ ਖਿਆਲ ਕਰਾਉਣਾ ਚਾਹੁੰਦੇ ਹੋ ਇਹਦੇ। ਠੀਕ ਆ, ਅਤੇ ਰੇਟ ਦੀ ਵੀ ਤੁਹਾਨੂੰ ਮੈਂ ਆਈਡੀਆ ਦੇ ਦਿੱਤਾ ਵੀ ਕਿੰਨਾ ਕੁ ਰੇਟ ਇਹਦਾ ਹੈਗਾ ਆ, ਥੋੜ੍ਹਾ ਬਹੁਤ ਉੱਪਰ ਥੱਲੇ ਹੋ ਸਕਦਾ। ਠੀਕ ਆ, ਬਾਕੀ ਸ਼ਟਲ ਗੇਅਰ ਦੇ ਨਾਲ ਆ, ਤਿੰਨੇ ਟਰੈਕਟਰ ਸ਼ਟਲ ਗੇਅਰ ਵਾਲੇ ਆ, ਜਿੰਨੀਆਂ ਅੱਗੇ ਦੀਆਂ ਸਪੀਡਾਂ ਹੁੰਦੀਆਂ ਦੀਆਂ ਪਿੱਛੇ ਦੀਆਂ ਮੀਨਿੰਗ ਫਰੰਟ ਦੀਆਂ ਅਤੇ ਬੈਕ ਦੀਆਂ ਸਪੀਡਾਂ ਬਰਾਬਰ ਆ ਸਾਰੇ ਟਰੈਕਟਰਾਂ ਦੀਆਂ। ਠੀਕ ਆ, ਮਹਾ ਲਿਫਟ ਹਾਈਡਰੋਲਿਕ 16928 ਦੇ ਬੈਕ ਟਾਇਰ ਆ, ਅਤੇ 750-16 ਦੇ ਫਰੰਟ ਆ ਇਹਦੇ 'ਚ। ਅਤੇ ਹੀਟ ਗਾਰਡ ਵੀ ਤਿੰਨਾਂ ਟਰੈਕਟਰਾਂ 'ਚ ਦਿੱਤੇ ਆ, ਸ਼ੀਲਡ ਆ ਨਾ ਜਿਹੜੀ ਇੰਜਨ ਦੀ ਗਰਮ ਹਵਾ ਕਿਸਾਨ ਦੇ ਪੈਰਾਂ ਤੱਕ ਨਾ ਜਾਏ, ਅਤੇ ਇਹਦੇ ਡਿਫਰੈਂਸ਼ੀਅਲ ਲੋਕ ਆ ਟਰੈਕਟਰ ਦਾ। ਸਭ ਤੋਂ ਵਧੀਆ ਜਿਹੜਾ ਨਾ ਕੰਫਰਟੇਬਲ ਟਰੈਕਟਰ ਕਿਸਾਨ ਵੀਰੋ ਲੱਗਦਾ ਮੈਨੂੰ ਨੋਵੋ, ਖੁੱਲ੍ਹਾ ਪਲੇਟਫਾਰਮ ਆ, ਦੇਖੋ ਕੋਈ ਜਿਹੜੀ ਇੰਜਨ ਦੀ ਗਰਮ ਹੈ ਨਾ ਗਰਮਾਹਟ ਮੀਨਿੰਗ ਗਰਮੈਸ਼, ਗਰਮੀਆਂ 'ਚ ਜਿੱਦਾਂ ਝੋਨਾ ਵਗੈਰਾ ਲਾਉਣਾ ਤਾਂ ਇੰਜਨ ਗਰਮ ਹੁੰਦਾ, ਉਹ ਗਰਮ ਹਵਾ ਉੱਪਰ ਨਹੀਂ ਆਉਂਦੀ, ਥੱਲੇ ਦੀ ਥੱਲੇ ਹੀ ਰਹਿ ਜਾਂਦੀ ਆ। ਠੀਕ ਹੈ ਨਾ, ਅਤੇ ਪੂਰਾ ਮੀਨਿੰਗ ਗੱਡੀ ਚਲਾ ਲਈ ਅਤੇ ਇਹ ਚਲਾ ਲਿਆ, ਇੱਕ ਹੀ ਗੱਲ ਆ ਕਿਸਾਨ ਵੀਰੋ, ਹੈਗੇ ਵੀ ਸਾਇਲੈਂਟ ਆ ਬਿਲਕੁਲ। ਬਾਕੀ ਦੇਖ ਲਓ ਕਿਸਾਨ ਪੂਰੇ ਮੇਲਾ ਭਰ ਚੁੱਕਿਆ, ਅਤੇ ਆਪਣੀ ਜਾਣਕਾਰੀ ਲੈਂਦੇ ਹੋਏ ਕਿਸਾਨ ਵੀਰ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ। ਅਤੇ ਠੀਕ ਹੈ ਕਿਸਾਨ ਵੀਰੋ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਦੇ ਨਾਲ। ਚੈੱਕ ਕਰੋ ਕਿਸਾਨ ਵੀਰੋ ਦੀ,
755 CRDI Novo M-Boost lift दे नाल 4x4 M-Boost lift आला है आसुस्तु बाय।